अस्सलाम वालेकुम नाज़रीन, की हाल चाल ने तुहाड़े? ठीक ठाक हो? प्रोग्राम गल्लां बातां लैके तुहाड़ी खिदमत च हाजिर हां। तुहानू पता है कि बोल पाकिस्तान न्यूज़ दा प्रोग्राम गल्लां बातां माशाल्लाह तुसी हर वीक सानू वेखदे हो ते बड़ा प्यार भी दिंदे हो। बहुत सारे लोग साडे वी दुआ भी करदे आ साडे प्रोग्राम पाकिस्तान च नहीं पाकिस्तान तों बाहर भी उहनूं पसंद कीता जा रिहा। इंडिया तों साडे इक दोस्त है नीतू नीवकरण सिंह, उह माशाल्लाह जी साडी कह लो कि बड़ी तारीफ करदे साडी पंजाबी दी वी साडे प्रोग्राम दी। खावर भली साहब दी बड़ा अच्छा काम किया साडे नाल बहुत दो तीन एपीसोड दे विच, ते बड़ी इहदी तारीफ हुंदी इस प्रोग्राम दी। ते उस लिहाज नाल असीं सोचिया कि यार अज कोई ना कोई चेंज कोई ट्रेंड नूं चेंज करना चाहीदा कि अगर असीं डेली इक प्रोग्राम अपना वीकली प्रोग्राम अगर असीं उहदे च करदे आं स्टूडियो च बैठ के ते अज किते बाहर किया जावे। ते उसे सूरत हाल दे मद्देनजर रखदे होए ते असीं कहा कि चलो यार अज किसे डेरे ते जाके प्रोग्राम करदे आं पंजाब दी रियल लोकेशन। ते दूसरा है कि एक ते कुछ पाकिस्तान दे विच किसानां दे बड़े इशूज चल रहे, उस करंट इशू एक जिहड़ा हुण रीसेंटली चल रहा उहदे च इह है कि कमाद दा ना जिहड़ी फसल है कमाद दी उहदी वजह तों किसान बड़े परेशान आ ते मिलां चल नहीं रहियां जिथे उन्होंने कमाद बेचारे ने सेल करना है, वह मिलां नहीं चल रही। वह बड़े मसले मसाइल जिहड़े ना वह मतलब पेश आ रहे उन्होंने। उस लिहाज ना असीं कहा कि चलो अज जाने किसी डेरे ते नाले किसान भरावां नाल कोई गल करदे आ नाले उन्होंने पुछदे आ उन्होंने की मसाइल आ। मैं आ ते गया अजे तक मैनूं इत्थे कोई मेज़बान नहीं नजर आ रहा ते बस देखदे आ किन्नी देर तक साडे कोल मेज़बान आता है। इनडोर मतलब असीं स्टूडियो दे विच बह बह के कुतागे सी असीं कहिंदे सी कि जी हुण हर हफ्ते स्टूडियो च प्रोग्राम करदे सी असीं सोचिया कि चलो अज किते तुहाडे भरावां दे विच जा के प्रोग्राम रियल लोकेशन ते जा के किते प्रोग्राम ओए ते तुहाडी जनाब बड़ी बड़ी मेहरबानी आ जी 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 ते अपना शहर छड्ड के ते साडे इत्थे जिमीदारां दे डेरे ते आए हो जी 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 ओ साडे वी सरकार बड़े मसले मसाइल ने हांजी हांजी जिहड़े असीं वी तुहाडे नाल कुछ दसणे चाहुंदे आ। हांजी दसो मतलब इह साडा प्रोग्राम वीकली प्रोग्राम गल्लां बातां खावर भली बड़े असि ना अज कल सोचा च पे आ परेशानी दे आलम च कमाद दी फसल बीजी दी आ पूरा साल उते मेहनत करी दी नहीं बिलकुल बिलकुल इस दफा ते मिलां शुगर मिलां नहीं चलियां शुगर मिलों के बड़े प्रॉब्लम बने हुए हैं मतलब गवर्नमेंट ने बहुत कोई अच्छा इकदम करना चाहिए कि किसानां जिथे बहुत सारे लोगों का सोचा जाता उथे किसानां का भी सोचा जाए और सारा कमाद सारे जिम्मेदारां दा उंजी खलोता हाँ जी हाँ जी सारे दुआ कर लिया कि मिलां चलन आस लाई आ हाँ जी मिलां ते असीं गन्ना अपना सिटांगे ते कोई पैसे चार वट होणगे बिलकुल एदां ही मतलब हुण देखो ना किन्नी मेहनत तुसीं करदे हो खाद पांदे हो पानी लांदे हो मतलब फसल नूं बड़ा और इवन दैट के शहरां दे विच लोग बैठे सर्दी गर्मी च राणा साहब रातां नूं उठ के पानी ला दिने ला गोडी कर बड़ी मेहनत दा काम मेहनत दा काम जिम्मेदारां हुण ना मेहनत मशक्कत बहुत आ उते खर्चा बहुत आंदा ते ओने खर्चे पूरे नहीं हुंदे साडे यानी कि ना हुण जिम्मेदारां बहुत औखा हो गया नहीं हुण मतलब जमीना दे जिहड़े हालात आ पानी दा बड़ा बड़ा इक मसला पानी दा भी अल्लाह पाक अपनी रहमत नाल नवाजे उत्तों बारिश रहमत दी बारिश होवे ते फिर ही फसल ते जान आंदी आ बिलकुल जिदा हुण राणा साहब कणक ही बीजण रहे आ ऐतकी बारिश ना होण दी वजह नाल असीं रौणियां जिहड़ियां ना ट्यूबवैल नाल कीतियां एक ते खर्चा ज्यादा हो गया दूसरा जिन्नी मर्जी रौनी ट्यूबवैल नाल कर रहो ओ दाने दा जिहड़ा निजाम बरकत हुआ ना ओ सिर्फ अल्लाह पाक दी रहमत नाल जिहड़ी बारिश होवे अच्छा ट्यूबवैल ते खर्चा हुंदा ना कि तेल खर्च हुंदा ओ ते मतलब बड़ा एक टाइम देना पैंदा बहुत कुछ आ मतलब मेहनत अगर असीं रोटी खाने आ ना मैं गल कहना चाहवांगा अपना भली साहब के अगर असीं रोटी खाने आ ते सानू रोटी तुहाडे थ्रू ही मिलदी आ रब ताला ते है ही ना अल्लाह ताला ने किसे नूं भुक्खा मतलब नहीं सवांदा रब ताला किसे रिज़क हर बंदे नूं दिंदा लेकिन उहदे लई मेहनत कीती किसान ने मेहनत करनी अनाज उगाउणा ते सब ने खाणा देण वाली ते रब दी दात ही आ असीं भी रब कोलों मंगदे आ अल्लाह पाक अपनी रहमत नाल नवाजे हुण देखो मतलब डीजल इन्ना महंगा वा ते घंटे दा मतलब ट्यूबवैल चलाउण वास्ते बहुत खर्चा आउंदा अल्लाह पाक दुआ करो रहमत दी बारिश करे रहमत दी बारिश होगी तो दाना फलेगा बिलकुल कणक जिहड़ी सही है ना बारिश ना ही अल्लाह पाक बेहतर करदा अच्छा किन्ने कमाद ऐतकी तुसी किन्ना लाया जिहदी जिहड़ा तुसी कह रहे हो कोई विक नहीं रहा किन्ना कमाद कमाद मेरे ते ही 15 कु किले आ अच्छा बाकी होर दूसरे जिम्मेदार भरावां दा बहुत खलोता मिलां ना चलन दी एक वजह मतलब रीजन जिहड़ी मैं समझदा कि यार की मतलब इमरान खान साहब दी एक असीं गल मैं कहना चाहवांगा कि ओह क्वेश्चन इन्हां किसान भरावां वाली भी
ਜਿੱਥੇ ਉਹ ਹੁਣ ਮੁਰਗੀਆਂ ਜਾਂ ਪੋਲਟਰੀ ਫਾਰਮ ਦੀ ਇੱਕ ਗੱਲ ਕਰ ਰਹੇ ਨਾ, ਹਾਂਜੀ ਹਾਂਜੀ, ਮਤਲਬ ਦੇਖੋ ਨਾ ਇੱਕ ਉਹ ਮੁਲਕ ਨੂੰ ਸਟਰੋਂਗ ਕਰਨ ਦੀ ਗੱਲ ਕਰ ਰਹੇ, ਅਗਰ ਕਿਸੇ ਵੀ ਬੇਸ ਤੇ ਉਹ ਕਰ ਰਿਹਾ, ਕਿਸੇ ਛੋਟੇ ਪੈਮਾਨੇ ਤੇ ਕਰ ਰਿਹਾ, ਕਿਸੇ ਵੱਡੇ ਪੈਮਾਨੇ ਤੇ, ਲੇਕਿਨ ਉਹਦੇ ਨਾਲ ਨਾਲ ਦੇਖੋ ਨਾ ਸਾਡਾ ਅਨਾਜ, ਸਾਡੀ ਗੁੜ, ਸ਼ੱਕਰ, ਚੀਨੀ, ਮਤਲਬ ਗੰਦਮ ਜਿਹੜੀ ਆ ਉਹ ਕਿਸਾਨ ਦੇ ਹੱਥੋਂ ਸਾਡੇ ਤੱਕ ਪਹੁੰਚਦੀ ਹੈ। ਬਿਲਕੁਲ, ਅਗਰ ਕਿਸਾਨ ਹੀ ਖੁਸ਼ਹਾਲ ਨਹੀਂ ਹੋਏਗਾ ਤੇ ਅਸੀਂ ਮੁਲਕ ਦੇ ਵਿੱਚ ਕਿੱਦਾਂ, ਮਤਲਬ ਇਹਦੇ ਭੁੱਖ ਫਲਾਸ ਹਰ ਪਾਸੇ ਹੋ ਜਾਏਗੀ। ਰਾਣਾ ਸਾਹਿਬ ਇੱਕ ਮਿੰਟ, ਉਹ ਛੋਟੇ, ਉਹ ਕਾਕੇ ਕਿੱਧਰ ਗਿਆ ਤੂੰ, ਹੁੱਕਾ ਤੇ ਫੜਾ ਕੇ ਜਾ ਮੈਨੂੰ, ਗੱਲ ਹੈ ਕਿ ਨਾਜ਼ਰੀਨ ਇਹ ਚੀਜ਼ਾਂ ਜਿਹੜੀਆਂ ਨਾ ਇਹ ਸਾਨੂੰ ਆਪਸ ਦੇ ਵਿੱਚ ਵੀ ਅਸੀਂ ਸਾਨੂੰ ਖੁਦ ਵੀ ਮਤਲਬ ਜਿਹੜੇ ਲੋਕ ਸ਼ਹਿਰਾਂ ਚ ਰਹਿੰਦੇ ਆ, ਆ ਜਾ ਮੇਰਾ ਬੱਚਾ, ਆ ਜਾ ਉਹ ਦੇਖੋ ਉਹ ਬੱਚੇ ਨੂੰ ਪਾਣੀ ਡਾ ਦੇਣਾ ਬੱਚਾ, ਤੇ ਖਿਆਲ ਕਰੀ ਉਹ ਪਾਣੀ ਨੀ ਛੱਡਿਆ ਉਧਰੋਂ, ਉਹ ਟੂਬਲ ਬੰਦ ਨਾ ਹੋ ਜਾਏ। ਹਾਂਜੀ, ਇਹ ਚੀਜ਼ਾਂ ਜਿਹੜੀਆਂ ਨਾ ਸਾਨੂੰ ਸਾਡੇ ਮੁਲਕ ਲਈ ਮਤਲਬ ਬੜੀ ਜ਼ਰੂਰੀ ਹੈ ਕਿ ਅਸੀਂ ਇੱਕ ਦੂਸਰੇ ਮਤਲਬ ਇਹਨਾਂ ਚੀਜ਼ਾਂ ਨੂੰ ਅਸੀਂ ਕਰੀਏ, ਚੈੱਕ ਕਰੀਏ ਤੇ ਯੇ ਵੋ ਸਾਰਾ। ਇੱਕ ਮਿੰਟ ਰਾਣਾ ਜੀ, ਜਰਾ ਮੈਨੂੰ ਘਰੋਂ ਫੋਨ ਆ ਗਿਆ ਤੇ ਰੋਟੀ ਮੰਗਾਵਾਂ ਤੁਹਾਡੇ ਵਾਸਤੇ। ਨਾ ਜੀ, ਬੜੀ ਮਿਹਰਬਾਨੀ, ਰੋਟੀ ਵੀ ਰਹਿ ਬਿਲਾ ਤਕਲਮ, ਤੁਸੀਂ ਸਵੇਰ ਤੋਂ ਨਿਕਲੇ? ਨਹੀਂ ਨਹੀਂ ਜੀ, ਬੜੀ ਮਿਹਰਬਾਨੀ। ਮੈਂ ਇੱਕ ਮਿੰਟ ਮਾਰਾ ਇਹਦਾ ਗੱਲ ਕਰ ਲਵਾਂ। ਕਰ ਲੋ ਦੇਖੋ ਜੀ, ਨਾਲ ਸਾਡੇ ਮਤਲਬ ਇਹਨਾਂ ਕਿਸਾਨਾਂ ਦਾ ਸਾਨੂੰ ਖਿਆਲ ਰੱਖਣਾ ਪੈਣਾ ਤੇ ਇਹਨਾਂ ਲਈ ਨਾ ਮਤਲਬ ਸਾਡੇ ਕੋਲ ਟੀਵੀ ਵਾਲੇ ਆਏ ਨੇ ਤੇ ਪ੍ਰੋਗਰਾਮ ਰਿਕਾਰਡ ਕਰਾ ਲਿਆ, ਗੁਜ਼ਾਰਿਸ਼ ਕਰਦਾ ਰਿਕਾਰਡਿੰਗ ਕਰਾ ਲਿਆ, ਟੀਵੀ ਵਾਲੇ ਆਏ ਨੇ, ਬੰਦ ਕਰਿਓ ਜਦੋਂ, ਮੈਂ ਬਾਅਦ ਚ ਕਰਦਾ। ਹਾਂਜੀ ਰਾਣਾ ਸਾਹਿਬ, ਆ ਕਰੋ ਸੀ ਫੋਨ, ਤੁਹਾਨੂੰ ਪਤਾ 2 ਵਜੇ ਤੇ ਰੋਟੀ ਪਾਣੀ ਦਾ ਵੇਹ ਪੁੱਛਣਾ ਦੱਸਣਾ ਹੁੰਦਾ ਜੀ। ਨਹੀਂ ਬਿਲਕੁਲ ਜੀ, ਤੇ ਇਹਦੇ ਚ ਨਾ ਮਾਮਲਾ ਆਇਆ ਕਿ ਗੌਰਮੈਂਟ ਨੂੰ ਚਾਹੀਦਾ ਕਿ ਇਹਨਾਂ ਲਈ ਕੋਈ ਅੱਛਾ ਇਕਦਾਮ ਵੀ ਕੀਤਾ ਜਾਵੇ। ਅੱਛਾ ਇੱਕ ਮਿੰਟ, ਪੁੱਤਰ ਦੁੱਧ ਚੋਇਆ ਤੇ ਰਾਣਾ ਸਾਹਿਬ ਵਾਸਤੇ ਗੁੜ ਪਾ ਕੇ ਤੇਰਾ 2-3 ਪਿਆਲੇ ਚਾਹ ਦੀਆਂ ਤੇ ਬੁਲਾ ਕੇ ਲਿਆ, ਉਹ ਮਹਿਮਾਨ ਨੇ ਆਪਣੇ ਯਾਰ। ਚਲੋ ਜੀ, ਇਹ ਤੇ ਤੁਹਾਡੀ ਮਿਹਰਬਾਨੀ ਹੈ ਭਲੀ ਸਾਹਿਬ ਕਿ ਤੁਸੀਂ ਇੰਨੀ ਮਹਿਮਾਨ ਨਵਾਜ਼ੀ ਕਰ ਰਹੇ ਹੋ ਸਾਡੀ। ਤੇ ਦੂਸਰਾ ਹੈ ਕਿ ਤੁਸੀਂ ਮਤਲਬ ਜਿਹੜਾ ਹੁਣ ਜਿਹੜਾ ਕਮਾਦ ਦਾ ਬਹੁਤ ਮੁਸ਼ਕਲ ਹੋ ਗਿਆ ਕਿ ਲੋਕਾਂ ਨੇ ਉਹ ਫਸਲਾਂ ਬੀਜੀਆਂ ਹੋਈਆਂ, ਉਹਨਾਂ ਦੇ ਬੱਚੇ ਆ ਘਰ ਛੋਟੇ ਛੋਟੇ। ਦੇਖੋ ਜੀ ਰਾਣਾ ਸਾਹਿਬ, ਪਹਿਲੋ ਦਸੰਬਰ ਤੋਂ ਪਹਿਲੋ ਨਾ ਕਮਾਦ ਮਿਲ ਤੇ ਸਿੱਟ ਕੇ ਤੇ ਕਣਕ ਬੀਜ ਲਈ ਦੀ ਸੀ, ਦੋਹਰੀ ਫਸਲ ਹੋ ਜਾਂਦੀ ਸੀ, ਹੁਣ ਜ਼ਮੀਨ ਹੀ ਨੀ ਵਿਹਲੀ ਹੋਈ। ਹੁਣ ਕਮਾਦ ਉਦਾਂ ਹੀ ਖੜੇ, ਕਮਾਦ ਖੋਤੇ, ਜ਼ਮੀਨ ਵਿਹਲੀ ਨੀ, ਤੇ ਬਹੁਤ ਕਣਕਾਂ ਜਿਹੜੀਆਂ ਸਾਡੀਆਂ ਬੀਜਣ ਵਾਲੀਆਂ ਰਹਿ ਗਈਆਂ। ਅਸਲ ਉਹ ਆਸ ਉਮੀਦ ਤੇ ਇਸ ਲਈ ਖੜੇ ਕਰ ਦਿੱਤੇ ਜਾਂਦੇ ਜਾਂ ਉਹਨਾਂ ਨੂੰ ਖੜਾ ਇਸ ਲਈ ਕੀਤਾ ਗਿਆ ਕਿ ਚਲੋ ਕੋਈ ਮਿਲ ਚੱਲੇਗੀ, ਉਹਦੇ ਵਿੱਚ ਕੋਈ ਪੈਸੇ ਮਤਲਬ ਉਹ ਆਪਣਾ ਕਮਾਦ ਉੱਥੇ ਵੱਢ ਕੇ ਸਿੱਟਣਗੇ ਤੇ ਉਹਨਾਂ ਨੂੰ ਕੋਈ ਰੋਟੀ ਰੋਜ਼ੀ ਉੱਥੋਂ ਕੋਈ ਰਿਜ਼ਕ ਆਏਗਾ, ਮਤਲਬ ਉਹਨਾਂ ਦੇ ਬੱਚਿਆਂ ਦਾ ਵੀ ਕੋਈ ਪੂਰਾ ਇੱਕ ਸਾਲ। ਮੈਂ ਸਮਝਦਾ ਜ਼ਿਮੀਦਾਰ ਦਾ ਜੀ ਆਪਣਾ ਦਾਰੋ ਮਦਾਰ ਜਿੰਨਾ ਵੀ ਹੈ ਨਾ ਉਹ ਫਸਲ ਤੇ ਆ, ਤੇ 6 ਮਹੀਨੇ ਮਤਲਬ ਸਾਲ ਦੀ ਹੈ ਜੀ, ਪੂਰੀ ਸਾਲ ਦੀ ਫਸਲ ਹੈ ਕਮਾਦ, ਸਾਲ ਦੀ ਫਸਲ, 6 ਮਹੀਨੇ ਦੀ ਆ ਕਮਾਦ, ਸਾਲ ਦੀ ਫਸਲ ਹੈ, ਸਾਲ ਦੀ ਫਸਲ ਆ। ਤੇ ਉਹਦੇ ਚ ਮੈਂ ਇੱਕ ਗੱਲ ਕਹਿਣਾ ਚਾਹ ਰਿਹਾ ਕਿ ਇਸ ਗੱਲ ਨੂੰ ਮੈਂ ਥੋੜਾ ਜਿਹਾ ਕੰਪੇਅਰ ਕਰਨਾ ਚਾਹ ਰਿਹਾ ਕਿ ਤੁਸੀਂ ਦੇਖੋ ਨਾ ਕਿ ਇੱਕ ਬੰਦਾ ਸ਼ਹਿਰ ਦੇ ਵਿੱਚ ਆ ਜਾਂ ਕਿਸੇ ਮਿਲ ਜਾਂ ਫੈਕਟਰੀ ਦੇ ਵਿੱਚ ਕੰਮ ਕਰਦਾ ਤੇ ਉਹਨੂੰ ਹਰ ਮਹੀਨੇ ਪੈਸੇ ਮਿਲ ਜਾਂਦੇ, ਤਨਖਾਹ ਮਿਲ ਜਾਂਦੀ ਹੈ। ਹਾਂਜੀ, ਔਰ ਜ਼ਿਮੀਦਾਰ ਜਿਹੜਾ ਇੱਕ ਐਸਾ ਪਿਸ ਰਿਹਾ ਕਿ ਉਹਨੂੰ ਸਾਲ 6 ਮਹੀਨੇ ਬਾਅਦ ਉਹਦਾ ਰਿਟਰਨ ਹੋਣਾ, ਫਸਲ ਉਗਣੀ ਹੈ, ਤਿਆਰ ਹੋਣੀ ਹੈ, ਵੇਚਣੀ ਹੈ ਤੇ ਫਿਰ ਉਹਨੂੰ ਕੋਈ ਪੈਸਾ ਆਉਣਾ ਤੇ ਆਪਣੇ ਬੱਚਿਆਂ ਦਾ ਘਰ ਦਾ ਖਰਚਾ। ਉਹ ਸਾਲ 6 ਮਹੀਨੇ ਉਹਦੇ ਤੇ ਖਰਚਦਾ ਹੀ ਰਹਿੰਦਾ, ਉਹਦੇ ਤੇ ਖਰਚ ਕਰਦਾ ਰਹਿੰਦਾ ਕਿ ਮਤਲਬ ਇਹ ਚੀਜ਼ਾਂ ਤੇ ਉਹ ਖਰਚ ਕਰਦਾ ਕਿ ਮੇਰਾ ਕੋਈ ਇਹਦੇ ਨਾਲ ਮੇਰਾ ਕੋਈ ਸਰਬੰਧ ਬਣ ਜਾਏਗਾ, ਮੇਰੇ ਮੈਨੂੰ ਮੈਨੂੰ ਕੋਈ ਉਹਦੀ ਅਰਨਿੰਗ ਆ ਜਾਏਗੀ, ਮੈਨੂੰ ਕੋਈ ਪੈਸੇ ਆ ਜਾਣਗੇ ਤੇ ਮੈਂ ਆਪਣੇ ਬੱਚਿਆਂ ਦਾ ਪੇਟ ਪਾਲ ਸਕਾਂਗਾ। ਬਿਲਕੁਲ ਰਾਣਾ ਸਾਹਿਬ, ਬਿਲਕੁਲ। ਇਹਦੇ ਚ ਨਾ ਤੁਸੀਂ ਮਤਲਬ ਕੀ ਸਾਡੇ ਆਪਣਾ ਗੌਰਮੈਂਟ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਇਹਦੇ ਵਿੱਚ ਮੈਸੇਜ ਕੀ ਦੇਣਾ ਜੀ? ਅਸੀਂ ਤੇ ਇੱਕ ਰਿਕੁਐਸਟ ਤਰਲਾ ਹੀ ਕਰਨਾ ਕਿ ਤੁਹਾਡੀ ਮਿਹਰਬਾਨੀ ਹੈ, ਸਾਡੇ ਜ਼ਿਮੀਦਾਰਾਂ ਦਾ ਵੀ ਖਿਆਲ ਰੱਖੋ। ਦੇਖੋ ਨਾ, ਖਾਦਾਂ ਵੀ ਮਹਿੰਗੀਆਂ, ਹਰ ਚੀਜ਼ ਮਹਿੰਗੀ, ਡੀਜ਼ਲ ਮਹਿੰਗਾ। ਹਾਂਜੀ, ਤੇ ਚਲੋ ਸਾਨੂੰ ਇਹਦੇ ਮੁਤਬਾਦਲ ਸਾਡਾ ਚਲੋ ਹੱਥ ਸਾਡੇ ਤੇ ਆਪਣੇ ਰਹਿਮਤ ਹੱਥ ਨਿਸ਼ਾਵਰ ਕਰ ਦੇਣ ਤਾਂ ਕਿ ਸਾਡੀ ਜਿਨਸ ਟਾਈਮ ਨਾਲ ਵਿਕੇ, ਟਾਈਮ ਨਾਲ ਸਾਡੇ ਕੋਲ ਪੈਸਾ ਆਵੇ, ਅਸੀਂ ਅੱਗੇ ਬਾਅਦ ਨਵੀਂ ਫਸਲ ਤਿਆਰ ਕਰਨ ਵਾਲੇ ਬਣੀਏ। ਬਿਲਕੁਲ ਇਸੇ ਤਰ੍ਹਾਂ, ਦੇਖੋ ਜੀ ਨਵੀਂ ਫਸਲ ਤਿਆਰ ਕਰਾਂਗੇ ਸਾਨੂੰ ਆਏਗਾ, ਇੱਕ ਨੂੰ ਲੈ ਕੇ ਬੈਠੇ ਰਹਾਂਗੇ, ਦੂਸਰੀ ਨਹੀਂ ਬੀਜਾਂਗੇ ਤੇ ਸਾਡੇ ਪੱਲੇ ਤੇ ਕੋਈ ਨਹੀਂ ਪੈਣਾ। ਇਸ ਵਾਸਤੇ ਅਸੀਂ ਤੇ ਮਿਹਰਬਾਨੀ ਹੈ ਤੁਹਾਡੀ, ਤਰਲਾ ਕਰ ਰਹੇ ਹਾਂ ਜੀ, ਸਾਡੇ ਜ਼ਿਮੀਦਾਰਾਂ ਦਾ ਖਿਆਲ ਕਰੋ। ਤੇ ਦੇਖੋ ਨਾ, ਅਸੀਂ ਹਲ ਵਾਹੁਣੇ ਆ, ਇੰਨੀ ਮਿਹਨਤ ਮਜ਼ਦੂਰੀ ਕਰਨੀ, ਮਿੱਟੀ ਹਰ ਚੀਜ਼ ਆਪਣੇ ਸਿਰ ਲੈਣੀ ਆ, ਤੇ ਜਿੱਦਾਂ ਸਾਨੂੰ ਮਿਲੇ ਕੁਛ ਨਾ ਰਾਣਾ ਸਾਹਿਬ, ਤੇ ਫਿਰ ਅਸੀਂ ਵੀ ਤੇ ਡਿਸਾਈਡ ਹੋ ਕੇ ਤੇ ਬਹਿ ਜਾਵਾਂਗੇ। ਨਹੀਂ ਜੀ, ਇਹਦਾ ਇੱਕ ਬਹੁਤ ਅੱਛਾ ਇੱਕ ਕੋਈ ਲਾਹੇ ਅਮਲ ਕਰਨਾ ਚਾਹੀਦਾ ਗੌਰਮੈਂਟ ਸਾਡੀ ਨੂੰ, ਮਤਲਬ ਇਮਰਾਨ ਖਾਨ ਨੂੰ, ਵਜ਼ੀਰ ਆਲਾ ਪੰਜਾਬ ਨੂੰ ਖਾਸ ਕਰ, ਕਿਉਂਕਿ ਸਾਡੀ ਜਿੰਨੀ ਕਿਸਾਨ ਦੀ ਜਿੰਨੀ ਮਤਲਬ ਮਿਹਨਤ, ਮੈਂ ਸਮਝਦਾ ਕਿ ਉਹ ਪੰਜਾਬ ਦੇ ਵਿੱਚ ਜ਼ਿਆਦਾ, ਪੰਜਾਬ ਦੇ ਵਿੱਚ ਮਤਲਬ ਅਜਨਾਸ ਚਾਵਲ ਖੇਤੀਬਾੜੀ ਜ਼ਿਆਦਾ ਪੰਜਾਬ ਦੇ ਵਿੱਚ ਹੀ ਹੈ, ਪੰਜਾਬ ਦੇ ਵਿੱਚ, ਤੇ ਉਹ ਵਜ਼ੀਰ ਆਲਾ ਪੰਜਾਬ ਨੂੰ ਸਮਾਨ ਬਜ਼ਦਾਰ ਸਾਹਿਬ ਨੂੰ ਵੀ ਇਹ ਸਾਡਾ ਮੈਸੇਜ ਆ ਕਿ ਖੁਦਾਰਾ ਕਿ ਉਹ ਇਹਨਾਂ ਕਿਸਾਨ ਭਰਾਵਾਂ ਲਈ ਕੋਈ ਨਾ ਕੋਈ ਅੱਛਾ ਮੁਸਬਤ ਕਦਮ ਉਠਾਉਣ ਤਾਂ ਕਿ ਇਹ ਆਪਣੇ ਆਪ ਅਸੀਂ ਤੁਹਾਡੇ ਬੱਚਿਆਂ ਨੂੰ ਦੁਆਵਾਂ ਦੇਈਏ, ਬਲਕਿ ਪੂਰੇ ਪਾਕਿਸਤਾਨ ਨੂੰ ਦੁਆ ਕਰੀਏ ਕਿ ਯਾ ਅੱਲਾ ਸਾਨੂੰ ਇੰਨੀ ਖੁਸ਼ਹਾਲ ਰੱਖੀ, ਹਾਂਜੀ, ਖੁਸ਼ਖਰਮ ਰੱਖੀ। ਜ਼ਿਮੀਦਾਰ ਮਿਹਨਤ ਕਰੇਗਾ, ਹਰ ਅਜਨਾਸ ਬਾਜ਼ਾਰ ਚਾਹੇਗੀ ਤੇ ਫਿਰ ਹੀ ਸਭ ਖਰੀਦਣਗੇ ਤੇ ਸਾਰਿਆਂ ਦੇ ਘਰ ਚ ਜਾਏਗੀ ਯਾਰ, ਹੁਣ ਕਣਕ ਹੀ ਰੋਕ ਸਕੇਗੀ।
ਤੇ ਆਟਾ ਕਿੱਥੋਂ ਖਾਣਾ ਜੇ ਮਤਲਬ ਜ਼ਮੀਨ ਖਾਲੀ ਨੀ ਹੋਏਗੀ ਇੱਕ ਫਸਲ ਓਦਾਂ ਹੀ ਪਈ ਆ ਜਿਹਦਾ ਕੋਈ ਬਾਗ ਨੀ ਹੈਗਾ ਜਿਹਨੂੰ ਕੋਈ ਲੈਣ ਵਾਲਾ ਨੀ ਹੈ ਤੇ ਉਹ ਕੀ ਮਤਲਬ ਯਾਰ ਗੱਲ ਹੈ ਕਿ ਸਾਰਾ ਤੇ ਆਪਣੇ ਘਰ ਨੀ ਰੱਖ ਸਕਦੇ ਨਾ ਗੱਲ ਹੈ ਕਿ ਉਹਨਾਂ ਨੇ ਕਿਸੇ ਆਪਣੇ ਮੁਸਤਕਬਲ ਲਈ ਆਪਣੇ ਫਿਊਚਰ ਲਈ ਆਪਣੇ ਬੱਚਿਆਂ ਦੇ ਪਰਵਰਿਸ਼ ਲਈ ਉਹਨੂੰ ਮਤਲਬ ਇਸ ਫਸਲ ਨੂੰ ਜ਼ਿਮੀਦਾਰਾਂ ਦੀ ਰਾਣਾ ਸਾਹਿਬ ਦੀ ਡਿਊਟੀ ਆ ਜਿਸ ਤਰ੍ਹਾਂ ਹਰ ਬੰਦਾ ਮਿਹਨਤ ਚ ਜਾ ਕੇ ਡਿਊਟੀ ਕਰਦਾ ਦਫ਼ਤਰ ਜਾ ਕੇ ਡਿਊਟੀ ਕਰਦਾ ਬਿਲਕੁਲ ਅਸੀਂ ਅਲਹਮਦੁਲਿਲਾ ਅੱਲਾ ਦਾ ਨਾਂ ਲੈ ਕੇ ਫਿਰ ਨੂੰ ਜ਼ਮੀਨਾਂ ਤੇ ਆ ਜਾਂਦੇ ਆ ਹਾਂਜੀ ਤੇ ਸਾਰੀ ਦਿਹਾੜੀ ਮਿਹਨਤ ਹੀ ਕਰਨੀ ਹੁੰਦੀ ਆ ਇਸੇ ਤਰ੍ਹਾਂ ਕਦੀ ਬਹਿ ਕੇ ਹੁੱਕੇ ਦਾ ਕਛ ਲਾ ਲਿਆ ਤੇ ਕਦੀ ਮੱਝ ਨੂੰ ਪਾਣੀ ਦਿਖਾ ਕੱਟੇ ਦਿਖਾ ਬੱਚਿਆਂ ਦਿਖਾ ਬਹੁਤ ਦੇ ਵਿੱਚ ਫਿਰ ਹਲ ਵਾਹੁਣਾ ਸ਼ੁਰੂ ਕਰਤਾ ਪੱਠੇ ਵੱਢਣੇ ਸ਼ੁਰੂ ਕਰ ਦਿੱਤੇ ਇਸੇ ਤਰ੍ਹਾਂ ਫਸਲ ਉਗਾਉਣਾ ਸ਼ੁਰੂ ਕਰ ਦਿੰਦੇ ਆ ਬਿਲਕੁਲ ਅੱਲਾ ਪਾਕ ਦੀ ਰਹਿਮਤ ਨਾਲ ਹੋ ਜਾਂਦੀ ਆ ਹੁਣ ਅੱਗੇ ਉਹ ਗਾਂ ਸਾਡੀ ਕੋਈ ਹਕੂਮਤ ਇਕਤਦਾਮ ਕਰੇ ਸਾਡੀ ਫਸਲ ਟਾਈਮ ਨਾਲ ਵਿਕ ਜਾਏ ਸਾਡੇ ਕੋਲ ਚਾਰ ਛੇਲਣ ਆ ਜਾਣ ਅਸੀਂ ਨਵੇਂ ਸਿਰੇ ਬੀਜ ਨਾਲ ਬਣੀਏ ਦੂਸਰਾ ਸਾਡੇ ਬੱਚਿਆਂ ਦੇ ਖਰਚੇ ਆ ਸਾਡੇ ਘਰਾਂ ਦੇ ਖਰਚੇ ਆ ਕੋਈ ਕੱਪੜਾ ਲੀੜਾ ਬਣਾਉਣਾ ਹੁੰਦਾ ਕੋਈ ਘਰ ਚ ਰੋਟੀ ਪਾਣੀ ਅਗਰ ਫਸਲ ਵਿਕੂ ਤਾਂ ਸਾਰਾ ਪੈਸਾ ਸਾਡੇ ਕੋਲ ਆਊਗਾ ਠੀਕ ਹੈ ਨਾ ਅਸੀਂ ਕਿਹੜਾ ਸਾਰਾ ਉਹਦੇ ਵਿੱਚ ਖਰਚਾ ਕੱਢਣਾ ਸਾਰਾ ਕੁਝ ਕਰਨਾ ਕਿਹੜਾ ਪੱਲੇ ਆਪਣੇ ਰੱਖ ਲੈਣਾ ਅਗਰ ਨਵੀਂ ਫਸਲ ਦਾ ਫਿਰ ਬੀਜ ਲਿਆਉਣਾ ਬਿਲਕੁਲ ਠੀਕ ਹੈ ਜੀ ਦੇਖੋ ਜੀ ਇੰਨੇ ਖਰਚੇ ਆ ਇੰਨੇ ਲਹਿੰਜੇ ਆ ਇੰਨੇ ਮਤਲਬ ਪਰੇਸ਼ਾਨੀਆਂ ਤੇ ਮੁਸੀਬਤਾਂ ਟੈਨਸ਼ਨਾਂ ਉਹ ਮਤਲਬ ਲੈ ਕੇ ਤੇ ਇੱਕ ਚੀਜ਼ ਨੂੰ ਉਹਨੂੰ ਬਣਾਇਆ ਜਾਂਦਾ ਲੇਕਿਨ ਉਸ ਤੋਂ ਬਾਅਦ ਅਗਰ ਉਹਨੂੰ ਉਹਦਾ ਕੋਈ ਖਰੀਦਦਾਰ ਨਾ ਹੋਵੇ ਉਹਨੂੰ ਕੋਈ ਲੈਣ ਵਾਲਾ ਨਾ ਹੋਵੇ ਫਿਰ ਯਾਰ ਉਹ ਟੈਨਸ਼ਨ ਤੇ ਹੈ ਨਾ ਉਹਦੇ ਲਈ ਅਸੀਂ ਇਹੀ ਮੈਂ ਬਾਰ ਬਾਰ ਇਸ ਲਈ ਕਹਿਣਾ ਚਾਹ ਰਿਹਾ ਕਿ ਉਸਮਾਨ ਬੁਜ਼ਦਾਰ ਸਾਹਿਬ ਜਿਹੜੇ ਵਜ਼ੀਰ ਆਲਾ ਪੰਜਾਬ ਆ ਉਹਨਾਂ ਦੇ ਅੱਗੇ ਮੇਰੀ ਰਿਕੁਐਸਟ ਹੈ ਕਿ ਇਹਨਾਂ ਕਿਸਾਨ ਭਰਾਵਾਂ ਲਈ ਦੇਖੋ ਇਹਨਾਂ ਦੇ ਹਾਲ ਤੇ ਰਹਿਮ ਕੀਤਾ ਜਾਵੇ ਇਹਨਾਂ ਨੂੰ ਮੁਰਾਦ ਦਿੱਤੀਆਂ ਜਾਣ ਇਹਨਾਂ ਨੂੰ ਸਬਸਿਡੀ ਦਿੱਤੀ ਜਾਵੇ ਇਹਨਾਂ ਨੂੰ ਫਸਲਾਂ ਦੇ ਉੱਪਰ ਮਤਲਬ ਜਾਂ ਪਾਣੀ ਲਾਣ ਲਈ ਮੈਂ ਹੁਣ ਕੱਲਾ ਜ਼ਿੰਮੇਦਾਰ ਪਰੇਸ਼ਾਨ ਨੀ ਮੈਂ ਸਾਰਿਆਂ ਦੀ ਮੁਸ਼ਤਰਕਾ ਤੁਹਾਨੂੰ ਇਹ ਪ੍ਰੋਬਲਮ ਦੱਸਣ ਲਿਆ ਵਾ ਇਸੇ ਤਰ੍ਹਾਂ ਸਾਰੇ ਮਤਲਬ ਹੁਣ ਬੈਠੇ ਨੇ ਯਾਰ ਗੰਨਾ ਚੁੱਕ ਹੋਊਗਾ ਤਾਂ ਪੈਸਾ ਆਊਗਾ ਅਗਰ ਨਵੀਂ ਫਸਲ ਦਾ ਹੁਣ ਟਾਈਮ ਲੰਘਦਾ ਜਾਣ ਲਿਆ ਹਾਂਜੀ ਕਣਕ ਦਾ ਬੀਜ ਹੋਈ ਤਾਂ ਦਾਣਾ ਕਿੱਥੋਂ ਆਏਗਾ ਆਟਾ ਦਾਣਾ ਬਿਲਕੁਲ ਇਸੇ ਤਰ੍ਹਾਂ ਹੀ ਆ ਲੇਕਿਨ ਇਹ ਹੁਣ ਗੱਲ ਹੈ ਕਿ ਜਨਾਬ ਭੱਲੀ ਸਾਹਿਬ ਇਹਦੇ ਲਈ ਸਬਰ ਅਸੀਂ ਕਹਿ ਸਕਦੇ ਕਿ ਹੁਣ ਚਲੋ ਜੀ ਅਗਰ ਮਿਲ ਚੱਲੇਗੀ ਤੇ ਫੇਰ ਹੀ ਗੰਨਾ ਚੱਕਣਾ ਰਾਣਾ ਸਾਹਿਬ ਮੈਂ ਤਾਂ ਤੁਹਾਡਾ ਵੀ ਬੜਾ ਮਸ਼ਕੂਰ ਆ ਚਲੋ ਸੈਰ ਸਪਾਟੇ ਦੇ ਬਹਾਨੇ ਤੁਸੀਂ ਸਾਡੇ ਡੇਰੇ ਤੇ ਆਏ ਹੋ ਚਲੋ ਜੀ ਤੇ ਸਾਡੀ ਆ ਪ੍ਰੋਬਲਮ ਜਿਹੜੀ ਜ਼ਰੂਰਤ ਸਾਡੀ ਤੁਸੀਂ ਹੁਕਮਰਾਨਾਂ ਤੀਕਰ ਪਹੁੰਚਾ ਰਹੇ ਹੋ ਹਾਂਜੀ ਇਹ ਆਪਣੇ ਕੀ ਨਾਂ ਜੀ ਆਪਣੇ ਚੈਨਲ ਦਾ ਬੋਲਡ ਪਾਕਿਸਤਾਨ ਨਿਊਜ਼ ਦੀ ਸਭ ਤੋਂ ਪਹਿਲਾਂ ਨਸਬੋਲੈਨ ਜਾਂ ਉਹਦਾ ਸਭ ਤੋਂ ਪਹਿਲਾਂ ਫਰਜ਼ ਇਹ ਆ ਕਿ ਜਨਾਬ ਜਿਹੜੇ ਤੁਹਾਡੇ ਮਸਾਇਲ ਆ ਜਿਹੜੇ ਤੁਹਾਡੇ ਪ੍ਰੋਬਲਮ ਆ ਉਹ ਕਾਮੇ ਬਾਲਾ ਤੱਕ ਪਹੁੰਚਾਏ ਜਾਣ ਮੈਂ ਬੜਾ ਖੁਸ਼ ਆ ਅਬੇ ਲਾਓ ਸਾਡੇ ਕੇ ਤੁਸੀਂ ਸਾਡੀਆਂ ਮਤਲਬ ਪ੍ਰੋਬਲਮਾਂ ਜਿਹੜੀਆਂ ਨਾ ਹੁਕਮਰਾਨਾਂ ਤੀਕਰ ਪਹੁੰਚਾ ਰਹੇ ਹੋ ਤੇ ਸਾਡਾ ਜਿਹੜਾ ਪ੍ਰੋਗਰਾਮ ਹੈ ਜੀ ਗੱਲਾਂ ਬਾਤਾਂ ਦੇ ਨਾਮ ਤੋਂ ਪ੍ਰੋਗਰਾਮ ਔਰ ਮਾਸ਼ਾਅੱਲਾ ਧੁੰਮਾ ਕੱਲਾ ਪਾਕਿਸਤਾਨ ਦੇ ਵਿੱਚ ਵੀ ਨਹੀਂ ਇੰਡੀਆ ਦੇ ਵਿੱਚ ਵੀ ਇਹਨੂੰ ਲੋਕ ਵੇਖਦੇ ਆ ਔਰ ਸਾਡੇ ਕੋਈ ਦੋਸਤ ਆ ਨੀਤੂ ਨੀਵਕਰਨ ਸਿੰਘ ਮਤਲਬ ਉਹ ਉਹਨਾਂ ਨੇ ਤਾਰੀਫ ਕੀਤੀ ਮਾਸ਼ਾਅੱਲਾ ਇਸ ਪ੍ਰੋਗਰਾਮ ਦੀ ਮੇਰਾ ਸਲਾਮ ਆਖਦੇ ਉਹਨਾਂ ਨੂੰ ਹਾਂਜੀ ਤੇ ਦੇਖੋ ਨਾ ਅੱਛੇ ਜ਼ਿਹਨ ਦੀ ਇਕਾਸੀ ਹੁੰਦੀ ਆ ਅਗਰ ਕੋਈ ਅੱਛਾ ਹੈਗਾ ਤਾਂ ਉਹਨੇ ਤੁਹਾਡੀ ਸ਼ਾਇਦ ਦੀ ਤਾਰੀਫ ਕੀਤੀ ਨਹੀਂ ਜੀ ਬਿਲਕੁਲ ਬਿਲਕੁਲ ਔਰ ਮਾਸ਼ਾਅੱਲਾ ਉਹ ਸਭ ਤੋਂ ਵੱਡੀ ਗੱਲ ਇਹ ਆ ਕਿ ਉਹ ਸਾਡੇ ਪੰਜਾਬੀ ਨੂੰ ਬਹੁਤ ਲਾਈਕ ਕਰਦੇ ਤੇ ਉਹ ਵੀ ਪੰਜਾਬੀ ਭਰਾ ਨੇ ਸਾਡੇ ਦੂਸਰਾ ਇਮਰਾਨ ਖਾਨ ਸਾਹਿਬ ਨੇ ਇੱਕ ਬੜਾ ਅੱਛਾ ਕਿਰਦਾਰ ਅਦਾ ਕੀਤਾ ਜੀ ਹੁਣ ਮਾਸ਼ਾਅੱਲਾ ਮੁਹੱਬਤ ਦੀ ਇੱਕ ਮਿਸਾਲ ਕਾਇਮ ਕਰਦੀ ਕਰਤਾਰਪੁਰ ਸਾਹਿਬ ਵਾਲਾ ਜਿਹੜਾ ਉਹਨਾਂ ਨੇ ਬਾਰਡਰ ਖੋਲਿਆ ਤੇ ਉਹ ਭਰਾ ਸਾਡੇ ਮਤਲਬ ਇੱਥੇ ਆਏ ਔਰ ਉਹਨਾਂ ਲਈ ਇੱਕ ਬੜੀ ਵੱਡੀ ਮੈਂ ਕਹਿੰਦਾ ਖਾਨ ਸਾਹਿਬ ਦੀ ਬੜੀ ਵੱਡੀ ਇਹ ਭਾਈਚਾਰੇ ਦੀ ਮਿਸਾਲ ਹੈ ਬੜੀ ਖੁਸ਼ੀ ਹੋਈ ਇਸ ਗੱਲ ਤੋਂ ਇਸ ਤਰ੍ਹਾਂ ਦੇ ਕੰਮ ਜਿਹੜੇ ਨਾ ਇਸ ਤਰ੍ਹਾਂ ਦੇ ਕੰਮ ਹੀ ਮਤਲਬ ਸਾਨੂੰ ਇੱਕ ਦੂਸਰੇ ਦੇ ਬਹੁਤਾ ਕਲੋਜ਼ ਬਿਲਕੁਲ ਜੀ ਹਮਸਾਇਆਂ ਦਾ ਜ਼ਿਆਦਾ ਇੱਕ ਦੂਸਰੇ ਕਲੋਜ਼ ਜਿਹੜੀ ਹੋਏਗੀ ਖੁਸ਼ਹਾਲੀ ਆਏਗੀ ਬਿਲਕੁਲ ਔਰ ਅਸੀਂ ਆਪਣੇ ਪ੍ਰੋਗਰਾਮ ਗੱਲਾਂ ਬਾਤਾਂ ਦੇ ਤਵੱਸਤ ਨਾਲ ਦੀ ਪੂਰੀ ਟੀਮ ਵੱਲੋਂ ਮਤਲਬ ਇਮਰਾਨ ਖਾਨ ਸਾਹਿਬ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਉਹਨਾਂ ਨੇ ਇੱਕ ਬਹੁਤ ਵੱਡਾ ਇੱਕ ਫਰੀਜ਼ਾ ਨਹੀਂ ਇਨਸ਼ਾਅੱਲਾ ਖਾਨ ਸਾਹਿਬ ਦੀਆਂ ਗੱਲਾਂ ਤੋਂ ਯਾਨੀ ਜੋ ਦਿਨ ਜਿਹੜੇ ਗੁਜ਼ਰ ਗਏ ਮਹਿਸੂਸ ਹੋ ਰਿਹਾ ਕਿ ਆਉਣ ਵਾਲੇ ਵਕਤ ਦੇ ਵਿੱਚ ਨਾ ਬਿਲਕੁਲ ਸਾਡੇ ਜ਼ਿੰਮੇਦਾਰ ਭਰਾਵਾਂ ਦੀ ਤੁਹਾਡੀ ਸਾਡੀ ਸਾਰਿਆਂ ਦੀ ਇਨਸ਼ਾਅੱਲਾ ਪਾਕਿਸਤਾਨ ਦੀ ਤਰੱਕੀ ਜ਼ਰੂਰ ਹੋਏ ਇਨਸ਼ਾਅੱਲਾ ਇਨਸ਼ਾਅੱਲਾ ਜ਼ਰੂਰ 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 ਲਓ ਜੀ ਮੇਰਾ ਖਿਆਲ ਛੋਟੇ ਚਾਹ ਬਣੀ ਕਿ ਨਹੀਂ ਪੁੱਤਰ ਇੱਥੇ ਲਾ ਅਸੀਂ ਆ ਰਹੇ ਜ਼ਰਾ ਜਨਾਬ ਤੁਹਾਡੇ ਕੋਲ ਪ੍ਰੋਗਰਾਮ ਅਸੀਂ ਲੈ ਕੇ ਤੁਹਾਡੀ ਖਿਦਮਤ ਚ ਹਾਸਲ ਸੀ ਗੱਲਾਂ ਬਾਤਾਂ ਅੱਜ ਦਾ ਪ੍ਰੋਗਰਾਮ ਥੋੜਾ ਜਿਹਾ ਮੁਖਤਸਰ ਸੀ ਲੇਕਿਨ ਇਹ ਸਿਰਫ ਅੱਜ ਤੁਹਾਨੂੰ ਇੱਕ ਚੀਜ਼ ਕੇ ਥੋੜਾ ਜਿਹਾ ਤੁਸੀਂ ਸਾਨੂੰ ਦੱਸਣਾ ਵੀ ਆਪਣੇ ਕਮੈਂਟਸ ਦੇ ਵਿੱਚ ਵੀ ਆਪਣੇ ਲਾਈਕਸ ਦੇ ਨਾਲ ਦੱਸਣਾ ਵੀ ਹੈ ਕਿ ਤੁਹਾਨੂੰ ਅੱਜ ਦਾ ਜਿਹੜਾ ਸਾਡਾ ਸਿਨੈਰੀਓ ਹੈ ਸਾਰਾ ਤੁਹਾਨੂੰ ਅੱਜ ਜਿਹੜੀ ਰੀਅਲ ਲੋਕੇਸ਼ਨ ਹੈ ਤੁਹਾਨੂੰ ਕੈਸੀ ਲੱਗੀ ਇਹ ਜਿਹੜਾ ਇਸ਼ੂ ਤੇ ਅਸੀਂ ਗੱਲ ਕੀਤੀ ਹੈ ਇਸ ਇਸ਼ੂ ਲਈ ਤੁਸੀਂ ਵੀ ਥੋੜੀ ਜਿਹੀ ਆਵਾਜ਼ ਉਠਾਓ ਦੇਖੋ ਨਾ ਕਮਾਦ ਗੁੜ ਸ਼ੱਕਰ ਚੀਨੀ ਇਹ ਸਾਡੀ ਜ਼ਰੂਰੀਅਤ ਆ ਜ਼ਰੂਰਤ ਆ ਰੋਜ਼ ਦੀ ਬਿਲਕੁਲ ਇਹਨਾਂ ਦੇ ਨਾਲ ਸਭ ਕੁਝ ਬਣਦਾ ਔਰ ਲੇਕਿਨ ਇਹਨਾਂ ਚੀਜ਼ਾਂ ਦੇ ਨਾਲ ਨਾਲ ਸਾਡੀ ਜ਼ਰੂਰੀਅਤ ਦੇ ਨਾਲ ਨਾਲ ਕਿਸਾਨਾਂ ਦੀਆਂ ਜ਼ਰੂਰਤਾਂ ਵੀ ਆ ਬਿਲਕੁਲ ਇਹ ਚੀਜ਼ਾਂ ਜਿਹੜੀਆਂ ਨਾ ਤੁਸੀਂ ਮਤਲਬ ਇਹਨਾਂ ਚੀਜ਼ਾਂ ਨੂੰ ਮਤਲਬ ਇਹ ਦੇਖੋ ਬਾਕੀ ਬੜੀ ਮਿਹਰਬਾਨੀ ਕਿ ਤੁਸੀਂ ਸਾਡਾ ਪ੍ਰੋਗਰਾਮ ਵੇਖਦੇ ਹੋ ਪਸੰਦ ਕਰਦੇ ਹੋ ਤੇ ਇਸ ਪ੍ਰੋਗਰਾਮ ਨੂੰ ਅੱਛਾ ਸਪਾਂਸਰ ਤੁਸੀਂ ਉੱਪਰ ਪੱਟੀ ਵੇਖ ਰਹੇ ਹੋ ਚੱਲ ਰਹੀ ਹੈ ਇੱਕ
ਐਮਏ ਰਾਣਾ ਹਕੀਮ ਐਮਏ ਰਾਣਾ ਸਾਹਿਬ ਨੇ ਇਹਨੂੰ ਸਪਾਂਸਰ ਕੀਤਾ ਜੀ ਸਾਡੇ ਇਸ ਪ੍ਰੋਗਰਾਮ ਨੂੰ ਆ ਕੀ ਯਾਦ ਕਰਾਤਾ ਜੀ ਉਹ ਰਾਣਾ ਸਾਹਿਬ ਕੋ ਹਕੀਮ ਰਾਣਾ ਸਾਹਿਬ ਕੋ ਯਾਰ ਗੋਡਿਆਂ ਦੀ ਦੁਆ ਤੇ ਲੈ ਕੇ ਦੇ ਮੈਨੂੰ ਠੀਕ ਹੈ ਜਨਾਬ ਬੜਾ ਟੀਵੀ ਤੇ ਦੇਖੀਦਾ ਹਕੀਮ ਐਮਏ ਰਾਣਾ ਅੱਡਾ ਜੋਲ ਸ਼ੇਖਪੁਰਾ ਰੋਡ ਰਾਣਾ ਸਾਹਿਬ ਜੀ ਤੁਹਾਡੇ ਵਾਗ ਤੋਂ ਗੋਡੇ ਦੀ ਦੁਆ ਲੈ ਕੇ ਲੈ ਦੇਗੇ ਜਨਾਬ ਲੈ ਦੇਗੇ ਤੇ ਮੈਂ ਤੁਹਾਡਾ ਬੜਾ ਮਸ਼ਹੂਰ ਹਾਂ ਜੀ ਤੁਸੀਂ ਸਾਡੇ ਡੇਰੇ ਤੇ ਆਇਓ ਤੇ ਸਾਡੀ ਆਵਾਜ਼ ਗਾਹ ਪਹੁੰਚਾ ਰਹੇ ਹੋ ਮੈਂ ਬੜਾ ਤੁਸੀਂ ਹੁਣ ਇੱਕ ਸੌਂਗ ਅਸੀਂ ਚਲਾਉਂਦੇ ਹੁੰਦੇ ਹਾਂ ਪ੍ਰੋਗਰਾਮ ਦੇ ਵਿੱਚ ਤੇ ਤੁਸੀਂ ਦੱਸੋ ਅੱਜ ਤੁਸੀਂ ਮਤਲਬ ਪੰਜਾਬੀ ਦੇ ਹਵਾਲੇ ਨਾਲ ਕੋਈ ਸੌਂਗ ਤੁਸੀਂ ਸੁਣਨਾ ਚਾਹੁੰਦੇ ਕਿਹੜਾ ਹਾਂ ਜੀ ਸੌਂਗ ਤੇ ਫਿਰ ਉਹਦੇ ਸੁਣਿਆ ਜਾਂਦਾ ਜਦੋਂ ਫਸਲ ਬਾੜੀ ਚੁੱਕੀ ਉਹ ਖੁਸ਼ਹਾਲੀ ਹੁੰਦੀ ਹੈ ਪਰ ਨਹੀਂ ਤੁਹਾਡੀ ਖੁਸ਼ਹਾਲੀ ਵੇਖ ਕੇ ਤੁਸੀਂ ਕੁਛ ਅਖਲਾਕੀ ਨਾਲ ਕਹਿ ਰਹੇ ਹੋ ਤੇ ਰਾਣਾ ਸਾਹਿਬ ਤੁਸੀਂ ਆਪਣੀ ਪਸੰਦ ਵਾਲਾ ਪੰਜਾਬੀ ਦਾ ਗੀਤ ਸੁਣਾਉਣਾ ਜੀ ਚਲੋ ਜੀ ਠੀਕ ਹੈ ਤੇ ਨਾ ਅਸੀਂ ਪ੍ਰੋਗਰਾਮ ਦਾ ਵਕਤ ਖਤਮ ਹੋ ਗਿਆ ਤੇ ਅਗਲੇ ਪ੍ਰੋਗਰਾਮ ਤੱਕ ਲਈ ਸਾਨੂੰ ਇਜਾਜ਼ਤ ਦਿਓ ਇਨਸ਼ਾਅੱਲਾ ਅਗਲੇ ਪ੍ਰੋਗਰਾਮ ਚ ਇਸ ਤੋਂ ਵੀ ਇੱਕ ਡਿਫਰੈਂਟ ਚੀਜ਼ ਜਾਂ ਡਿਫਰੈਂਟ ਇਸ਼ੂ ਦੇ ਉੱਤੇ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਔਰ ਤੁਹਾਡੇ ਕੋਲ ਮਸ਼ਵਰਾ ਵੀ ਲਵਾਂਗੇ ਬਹੁਤ ਸਾਰਾ ਤੁਸੀਂ ਇਹਦੇ ਤੇ ਵੀ ਸਾਨੂੰ ਮਤਲਬ ਡਿਬੇਟ ਦੇ ਸਕਦੇ ਹੋ ਤੁਸੀਂ ਇਹਦੇ ਤੇ ਵੀ ਸਾਨੂੰ ਸਪਿਰਚੁਅਲ ਕੁਝ ਕਮੈਂਟਸ ਦੇ ਵਿੱਚ ਸਾਨੂੰ ਕਹਿ ਸਕਦੇ ਹੋ ਹਾਂ ਕੁਝ ਹੋ ਕਮੀ ਬੇਸ਼ੀ ਜੋ ਵੀ ਹੈ ਤੁਸੀਂ ਦੱਸ ਸਕਦੇ ਹੋ ਤੇ ਦੂਸਰਾ ਇਹ ਹੈ ਕਿ ਇਹਦੇ 'ਚ ਮਤਲਬ ਇਸ ਪ੍ਰੋਗਰਾਮ ਨੂੰ ਗੱਲਾਂ ਬਾਤਾਂ ਨੂੰ ਇੱਕ ਇਹ ਇੱਕ ਦਿਨ ਦਾ ਨਹੀਂ ਇਹ ਲੌਂਗ ਟਰਮ ਚੱਲਣ ਵਾਲਾ ਪ੍ਰੋਗਰਾਮ ਆ ਜ਼ਿੰਦਗੀ ਤੋਂ ਇਨਸ਼ਾਅੱਲਾ ਇਨਸ਼ਾਅੱਲਾ ਜੀ ਵੀ ਰਵੇ ਤੇ ਸਾਡੀ ਵੀ ਰਵੇ ਤੇ ਰੱਬ ਤਾਲਾ ਤੁਹਾਨੂੰ ਖੁਸ਼ ਹੋ ਖੁਰਮ ਰੱਖੇ ਆਬਾਦ ਰੱਖੇ ਅੱਲਾ ਹਾਫਿਜ਼ ਤੇ ਸਾਰੇ ਪਾਕਿਸਤਾਨ ਤੇ